अरविंद केजरीवाल दे अग्गे पूरा सरेंडर भगवंत मान ने करता है, गोडे टेकते ने कि वह निकम्मे ने और नलायक ने, उन्होंने सरकार चलाने का कोई ना ता उन्हां दी इच्छा है ना उन्हां कोले कैपेबिलिटी है। भाई सारी सरकार जिहड़ी आ दिल्ली के अफसर दिल्ली के मंत्री ते केजरीवाल साहब चलाणगे। पंजाब के लोग पंजाबी ये देख रहे ने कि जिस पार्टी नूं एडा बहुमत दिता सी वो पार्टी ने एक महीना पूरा होंदिया होंदिया पंजाब नूं दिल्ली की झोली च पा दिया। भगवंत मान साहब नूं 8 साल MP रहिंदिया दिल्ली रहिंदिया कदी याद ही नहीं आई कि मैं जाके केजरीवाल साहब का स्कूल ही देख वहां, हुण ड्रामा करन दी की लोड़ है। ਕਹਿੰਦੇ ਨੇ ਕਿ ਅਸੀਂ ਕੁਝ ਚੀਜ਼ਾਂ ਅਗਰ ਦੇਖਣਗੇ ਤਾਂ ਇਹਨਾਂ ਵਿਰੋਧੀਆਂ ਵੱਲੋਂ ਸਵਾਲ ਕਿਉਂ ਖੜੇ ਹੋਏ ਨੇ? ਦੇਖਣ ਜਾਣ ਤੇ ਕੋਈ ਸਵਾਲ ਨਹੀਂ ਹੈ, ਗੱਲ ਤੇ ਆ ਕਿ ਸਰਕਾਰ ਕੌਣ ਚਲਾ ਰਿਹਾ। ਪਿਛਲੇ 1 ਮਹੀਨੇ ਤੋਂ ਚੰਡੀਗੜ੍ਹ ਦੇ ਹੋਟਲਾਂ 'ਚ ਬਹਿ ਕੇ ਸਰਕਾਰ ਚੱਲ ਰਹੀ ਹੈ, ਦਿੱਲੀ ਤੋਂ ਆਉਣ ਵਾਲੇ ਜਿਹੜੇ ਅਰਵਿੰਦ ਕੇਜਰੀਵਾਲ ਦੇ ਬੰਦੇ ਆ ਸਰਕਾਰੀ ਮਹਿਕਮੇ ਦੇ ਅਫਸਰਾਂ ਨਾਲ ਮੀਟਿੰਗਾਂ ਕਰ ਕਰਕੇ ਸਰਕਾਰ ਚਲਾ ਰਹੇ ਆ। ਦਿੱਲੀ ਦਾ ਮੁੱਖ ਮੰਤਰੀ ਪੰਜਾਬ ਨੂੰ ਕਿਉਂ ਚਲਾਏਗਾ? ਅਗਰ ਐਸਾ ਹੀ ਸਾਲ ਸੀ ਤਾਂ ਪੰਜਾਬ ਦੀ ਵੱਖਰੀ ਸਰਕਾਰ ਬਣਾਉਣ ਦੀ ਲੋੜ ਹੀ ਨਹੀਂ ਹੈ। ਫਿਰ किसान खुदकुशियां कर रहे हैं, पंजाब के लोग जिहड़े आ धरनियां दे बैठे हैं, बिजली का हाहाकार मची हुई है, कट लग रहे हैं, तो भगवंत मान साहब बिजी ने हिमाचल च रोड शो, गुजरात च रोड शो, दिल्ली के स्कूलों अरविंद केजरीवाल की PR। तो भाई पंजाब वाल थोड़ा ध्यान दे लो। अच्छ देश के दे नैशनल मीडिया ने की वेख्या? उन्होंने वेख्या कि पंजाब के लोग निकम्मे ने, सरकार नहीं चला सकते, तो केजरीवाल साहब तो केजरीवाल के अधिकारी पंजाब की सरकार चलाएंगे। ਸਾਡੇ ਨਾਲ ਇਸ ਵੇਲੇ ਗੱਲ ਕਰਨ ਦੇ ਲਈ ਭਾਜਪਾ ਦੇ ਸੁਭਾਸ਼ ਸ਼ਰਮਾ ਜੀ ਮੌਜੂਦ ਨੇ। ਉਹਨਾਂ ਨਾਲ ਗੱਲ ਕਰਦੇ ਨੇ ਕਿ ਆਖਿਰ ਜਿਸ ਤਰੀਕੇ ਦੇ ਨਾਲ ਲਗਾਤਾਰ ਸਵਾਲ ਖੜੇ ਕੀਤੇ ਜਾ ਰਹੇ ਨੇ, ਜਿਸ ਤਰੀਕੇ ਦੇ ਨਾਲ ਕੰਪਲੇਂਟਸ ਹੋ ਰਹੀ ਹੈ, ਉਹ ਤਮਾਮ ਵੱਖ ਵੱਖ ਮੁੱਦਿਆਂ ਲਈ ਗੱਲ ਕਰਾਂਗੇ। ਸੁਭਾਸ਼ ਜੀ, ਸਭ ਤੋਂ ਪਹਿਲਾਂ ਤਾਂ ਸਵਾਲ ਤੁਹਾਡੇ ਕੋਲ ਇਹੀ ਹੈ ਕਿ ਕਰੰਟ ਜੋ ਸਿਨੈਰੀਓਜ਼ ਚੱਲ ਰਹੇ ਨੇ, ਤੁਹਾਡੇ ਵੱਲੋਂ ਵੀ ਲਗਾਤਾਰ ਟਵੀਟ ਜਿਹੜਾ ਕੀਤਾ ਜਾ ਰਿਹਾ ਹੈ, ਤੁਸੀਂ ਅੱਜ ਵੀ ਇੱਕ ਟਵੀਟ ਕੀਤਾ ਹੈ ਔਰ ਤੁਸੀਂ ਇਸ ਚੀਜ਼ ਦਾ ਰੋਸ਼ ਪ੍ਰਗਟ ਵੀ ਜ਼ਰੂਰ ਕੀਤਾ ਹੈ, ਕਿਵੇਂ ਦੇਖਦੇ ਹੋ? बहुत ही मंदभागा है और अरविंद केजरीवाल के अगे पूरा सरेंडर भगवंत मान ने करता है, गोडे टेकते ने। और मैं कह रहा बहुत स्पष्टता नाल कि अज जिहड़ा इन्होंने मेमोरेंडम ऑफ अंडरस्टैंडिंग साइन किया है, दरअसल ये मेमोरेंडम ऑफ सरेंडर है, एक तरह का आत्म समर्पण है, एक तरह का मान लिया भगवंत मान साहब ने कि वह निकम्मे ने और नलायक ने, उन्होंने सरकार चलाने का कोई ना तो उन्हों की इच्छा है ना उन्होंने कोल कैपेबिलिटी है। अपने आप को तो निकम्मा मान ही लिया, अपने मंत्रियों को भी निकम्मा मान लिया। बदकिस्मती की गल यह है, दुख की गल है कि पंजाब के अधिकारियों भी निकम्मा साबित करता है। और यह गल हो गई कि भाई सारी सरकार जिहड़ी आ दिल्ली के अफसर दिल्ली के मंत्री ते केजरीवाल साहब चलाणगे ते इह उन्हां कोल डिक्टेट लैणगे। मैं समझदा एक तरह नाल पंजाब नूं गहणा ही पाता इन्हां ने दिल्ली के अगे। ये बहुत ही शर्मनाक है, बहुत ही माड़ी गल है, बर्दाश्त की नहीं जाएगी। देखो पंजाब की अणख का सवाल है, मतलब क्या पंजाब के लोग हुण इस काबिल भी नहीं रहे कि अपनी सरकार आप चला सकन? गल्लां इह करदे सी भगवंत मान साहब फैडरल ढांचे दियां, फैडरल ढांचे दियां, केंद्र सरकार इन्हां नूं कोई चिट्ठी भी लिखदे सलाह देन दी तां इन्हां नूं तकलीफ हो जाती है। और दूजे बन्ने एक ऐसे सूबा जिहड़ा सूबा भी पूरा नहीं है, एक शहर है, एक कारपोरेशन ही है दिल्ली, सूबा भी पूरा नहीं है, उहदे कोलों सलाहां लैणगे, उहदी डिक्टेट लैणगे और पंजाब चलाणगे। मैं समझदा इस तों ज़्यादा शर्मनाक कुछ हो नहीं सकता। और पंजाब दे लोग पंजाबी देख रहे ने और उहनां दे दिल नूं बहुत ठेस पहुँची है कि जिस पार्टी नूं एडा बहुमत दिता सी, ऐसा मैंडेट दिता सी, वह पार्टी ने एक महीना पूरा होंदिया होंदिया पंजाब नूं दिल्ली की झोली च पाता है। लेकिन सुभाष जी, इत्थे भी चीज़, हालांकि कांग्रेस वालों भी जिहड़ी कि अलग अलग फोटोग्राफ्स शो कीतियां जा रही, दिखाया जा रहा है कि दिल्ली पंजाब के स्कूल भी बहुत वधिया हैगे ने, पंजाब के स्कूलों का भी एक बार मॉडल जरूर देखना चाहिए सीगा। मैं कहना जी दिल्ली का तो मॉडल ही कुछ नहीं है। देखो कुछ गिनती दे 34 स्कूलों नूं उन्होंने पैसे ला के चमका लिया, उन्हां पैसों भी करप्शन हुई, कमरे बनाने च घोटाले हुए, और बाकी जिहड़े दिल्ली दे स्कूल ने उन्हां दी बुरी हालत है, दुर्दशा है। ये कोई मॉडल नहीं हुंदा, मॉडल ये हुंदा है कि सारे सूबे दे स्कूलों का बराबर विकास होए। हर स्कूल स्विमिंग पूल बेशक ना बनाओ, लेकिन 2500 स्कूलों च तो बेंच भी है नहीं गे, और 10 स्कूलों स्विमिंग पूल बना के उन्हें पूरी दुनिया च दिखाओ जी साडा मॉडल है। मैं समझदा ये मॉडल सिर्फ ये तो यही मॉडल हो गया कि चंगे चंगे अखरोट उपर रख के थले कूड़ा करकट चल लैंदे हो। लेकिन उन्होंने कहा है कि असीं 117 दे इस मोहल्ला क्लीनिंग भी बनावांगे, स्कूलों नूं भी असीं बड़ी प्रायोरिटी दे उपर काम करांगे। जी बहुत चंगी गल है, भगवंत मान साहब बनाउण सानूं कोई इतराज नहीं, असीं स्वागत करांगे। जिद्दन भगवंत मान साहब पंजाब दे सारे स्कूलों नूं चंगा कर देणगे, असीं आप वेलकम करांगे। लेकिन सवाल ते खड़ा हुंदा है कि क्या पंजाब दे लोगां च काबिलियत है कि नहीं है बनाउण दी? दिल्ली दे लोग, दिल्ली दे अधिकारी पंजाब नूं डिक्टेट क्यों करनगे? दिल्ली दा मुख्यमंत्री पंजाब नूं क्यों चलाएगा? अगर ऐसा ही साल सी तो पंजाब की वक्री सरकार बनाने की लोड़ ही नहीं है। फिर
ਕੀ ਲੋੜ ਹੈ ਉਹ ਕਹਿੰਦੇ ਨੇ ਅਗਰ ਅੱਛੀ ਚੀਜ਼ ਅਗਰ ਦੇਖਣ ਵੀ ਗਏ ਤਾਂ ਉਹਦੇ ਵਿੱਚ ਕੀ ਹੀ ਬੁਰਾਈ ਨਹੀਂ ਨਹੀਂ ਕੋਈ ਬੁਰਾਈ ਨਹੀਂ ਮੈਂ ਕਹਿੰਦਾ ਜ਼ਰੂਰ ਜਾਣਾ ਚਾਹੀਦਾ ਮੈਨੂੰ ਕੋਈ ਇਤਰਾਜ਼ ਨਹੀਂ ਭਗਵੰਤ ਮਾਨ ਸਾਹਿਬ ਦੇ ਜਾਣ ਤੇ ਮੈਨੂੰ ਹੈਰਾਨੀ ਇਸ ਗੱਲ ਤੋਂ ਹੋਈ ਕਿ ਭਗਵੰਤ ਮਾਨ ਸਾਹਿਬ 8 ਸਾਲ ਮੈਂਬਰ ਪਾਰਲੀਮੈਂਟ ਰਹੇ ਪਰ ਮੈਂਬਰ ਪਾਰਲੀਮੈਂਟ ਨੂੰ ਸਾਲ 'ਚ ਬਹੁਤ ਸਾਰਾ ਸਮਾਂ ਦਿੱਲੀ 'ਚ ਹੀ ਰਹਿਣਾ ਪੈਂਦਾ ਸੈਸ਼ਨ ਹੁੰਦੇ ਆ 8 ਸਾਲ ਤੋਂ ਹੀ ਸਰਕਾਰ ਵੀ ਚੱਲ ਰਹੀ ਆ ਐਜੂਕੇਸ਼ਨ ਦਾ ਮਾਡਲ ਵੀ ਚੱਲ ਰਿਹਾ ਹੈ ਭਗਵੰਤ ਮਾਨ ਸਾਹਿਬ ਨੂੰ 8 ਸਾਲ MP ਰਹਿੰਦਿਆਂ ਦਿੱਲੀ ਰਹਿੰਦਿਆਂ ਕਦੀ ਯਾਦ ਹੀ ਨਹੀਂ ਆਈ ਕਿ ਮੈਂ ਜਾ ਕੇ ਕੇਜਰੀਵਾਲ ਸਾਹਿਬ ਦਾ ਸਕੂਲ ਹੀ ਦੇਖਵਾਂ ਹੁਣ ਡਰਾਮਾ ਕਰਨ ਦੀ ਕੀ ਲੋੜ ਹੈ ਦਰਅਸਲ ਇਹ ਸਿਰਫ ਨਾ ਤਾਂ ਪੰਜਾਬ ਦੇ ਸਕੂਲ ਠੀਕ ਕਰਨੇ ਆ ਨਾ ਦਿੱਲੀ ਦਾ ਕੋਈ ਲੈਣਾ ਦੇਣਾ ਇਹ ਦਰਅਸਲ ਹੋਰ ਤਾਂ ਕੋਈ ਆਉਂਦਾ ਨਹੀਂ ਦਿੱਲੀ ਮਾਡਲ ਦੇਖਣ ਕੇਰਲਾ ਦਾ ਝੂਠ ਬੋਲਤਾ ਵੀ ਕੇਰਲਾ ਦਾ ਡੈਪੂਟੇਸ਼ਨ ਆਇਆ ਸੀ ਸਾਡੇ ਮਾਡਲ ਦੇਖਣ ਕੇਰਲਾ ਦਾ ਐਜੂਕੇਸ਼ਨ ਮੰਤਰੀ ਨੇ ਕਿਹਾ ਅਜੇ ਤਾਂ ਕਿਸੇ ਨੂੰ ਨਹੀਂ ਭੇਜਿਆ ਤੇ ਉਹਨੇ ਕਿਹਾ ਕਿਹਨੂੰ ਬੁਲਾਈਏ ਤੇ ਉਹਨੇ ਕਿਹਾ ਭਗਵੰਤ ਮਾਨ ਨੂੰ ਕਿਹਾ ਤੂੰ ਵਿਹਲਾ ਹੀ ਆ ਜਾ ਤੂੰ ਕਿਹੜਾ ਕੋਈ ਪੰਜਾਬ 'ਚ ਕੁਛ ਕਰਨਾ ਆ ਜਾ ਆ ਤੈਨੂੰ ਸਕੂਲ ਦਿਖਾਈਏ ਬੇਸਿਕਲੀ ਇਹ ਅਰਵਿੰਦ ਕੇਜਰੀਵਾਲ ਦੀ PR ਐਕਸਰਸਾਈਜ਼ ਸੀ ਜਿਹੜੀ ਉਹ ਬਾਕੀ ਦੇਸ਼ ਨੂੰ ਦਿਖਾਉਣਾ ਚਾਹੁੰਦਾ ਹੈ ਭਗਵੰਤ ਮਾਨ ਦੇ ਨਾਂ ਤੇ ਔਰ ਭਗਵੰਤ ਮਾਨ ਸਾਹਿਬ ਜਿਹੜੇ ਨੇ ਉਹਨਾਂ ਨੂੰ ਪੰਜਾਬ ਦਾ ਕੋਈ ਧਿਆਨ ਨਹੀਂ ਦੇਖੋ ਪੰਜਾਬ 'ਚ ਇਹ ਕਹਿੰਦੇ ਅਸੀਂ ਖੁਦਕੁਸ਼ੀ ਨਹੀਂ ਹੁੰਦੇ 14 ਕਿਸਾਨਾਂ ਦੀਆਂ ਖੁਦਕੁਸ਼ੀਆਂ ਇਸ ਮਹੀਨੇ 'ਚ ਹੋ ਚੁੱਕੀਆਂ ਪੰਜਾਬ ਦਾ ਕਿਸਾਨ ਕਣਕ ਦੇ ਘੱਟ ਝਾੜ ਤੋਂ ਪਰੇਸ਼ਾਨ ਹੈ ਸਭ ਤੋਂ ਘੱਟ ਖਰੀਦ ਇਸ ਵਾਰ ਪੰਜਾਬ 'ਚ ਹੋਣੀ ਹੈ ਸ਼ਾਇਦ ਸੈਂਟਰ ਵੀ ਤਾਂ ਕੁਝ ਕਰ ਸਕਦਾ ਮੇਰੀ ਗੱਲ ਨਾ ਸਰਕਾਰ ਤਾਂ ਪੰਜਾਬ ਨੇ ਚੁਣੀ ਹੈ ਖਰੀਦ ਕਰਨ ਦੀ ਜ਼ਿੰਮੇਵਾਰੀ ਪੰਜਾਬ ਦੀ ਹੈ ਸੈਂਟਰ ਕਰੂਗਾ ਤੇ ਫਿਰ ਇਹ ਕਹਿਣਗੇ ਫੈਡਰਲ ਢਾਂਚੇ ਦੇ ਢਾਲ ਆਂਦਾ ਕੇਂਦਰ ਸਿੱਧਾ ਇੰਟਰਫੇਰੈਂਸ ਕਰਦਾ ਖਰੀਦ ਇਹ ਨਹੀਂ ਕਰ ਸਕੇ ਕਿਸਾਨ ਖੁਦਕੁਸ਼ੀਆਂ ਕਰ ਰਹੇ ਹੈ ਪੰਜਾਬ ਦੇ ਲੋਕ ਜਿਹੜੇ ਆ ਧਰਨਿਆਂ ਦੇ ਬੈਠੇ ਆ ਬਿਜਲੀ ਦਾ ਹਾਹਾਕਾਰ ਮਚੀ ਹੋਈ ਹੈ ਕੱਟ ਲੱਗ ਰਹੇ ਨੇ ਤੇ ਭਗਵੰਤ ਮਾਨ ਸਾਹਿਬ ਬਿਜੀ ਨੇ ਹਿਮਾਚਲ 'ਚ ਰੋਡ ਸ਼ੋਅ ਗੁਜਰਾਤ 'ਚ ਰੋਡ ਸ਼ੋਅ ਦਿੱਲੀ ਦੇ ਸਕੂਲਾਂ 'ਚ ਅਰਵਿੰਦ ਕੇਜਰੀਵਾਲ ਦੀ PR ਉਹ ਭਾਈ ਪੰਜਾਬ ਵੱਲ ਥੋੜ੍ਹਾ ਧਿਆਨ ਦੇ ਲਓ ਪੰਜਾਬ ਵੱਲ ਵੀ ਥੋੜ੍ਹਾ ਧਿਆਨ ਦੇ ਲਓ ਕੁੱਲ ਮਿਲਾ ਕੇ ਇਹ ਸਰਕਾਰ ਪੂਰੀ ਤਰ੍ਹਾਂ ਸਰੈਂਡਰ ਸਰਕਾਰ ਔਰ ਪੰਜਾਬ ਦੇ ਲੋਕਾਂ ਦੇ ਦਿਲਾਂ 'ਚੋਂ ਉਤਰ ਗਈ ਇੱਕ ਮਹੀਨੇ 'ਚ ਪਰ ਲੇਕਿਨ ਸੁਭਾਸ਼ ਜੀ ਜਦੋਂ ਤੁਹਾਡੇ ਚੁਣਾਵ ਸੀ ਤੁਸੀਂ ਕਹਿੰਦੇ ਸੀ ਕਿ ਸੈਂਟਰ ਦੇ ਨਾਲ ਮਿਲ ਕੇ ਅਸੀਂ ਵੀ ਕੰਮ ਕਰਾਂਗੇ ਹੁਣ ਉਹ ਕਹਿ ਰਹੇ ਨੇ ਕਿ ਸਾਡਾ ਤਾਂ ਸੁਪਰੀਮੋ ਦਿੱਲੀ ਹੈ ਜਿਹੜੇ ਸਾਡੇ ਪਾਰਟੀ ਦੇ ਨੈਸ਼ਨਲ ਕਨਵੀਨਰ ਹੈ ਅਗਰ ਤੁਹਾਡੀ ਸਰਕਾਰ ਵੀ ਆਉਂਦੀ ਫਿਰ ਵੀ ਤਾਂ ਤੁਸੀਂ ਸੈਂਟਰ ਵੱਲ ਜਾਂਦੇ ਦੇਖੋ ਕੇਂਦਰ ਸਰਕਾਰ ਔਰ ਪਾਰਟੀ ਦਾ ਸੁਪਰੀਮੋ ਦੋ ਅਲੱਗ ਅਲੱਗ ਗੱਲਾਂ ਕੇਂਦਰ ਸਰਕਾਰ ਦੇਸ਼ ਦੇ ਸੰਵਿਧਾਨ ਦੇ ਨਾਲ ਸਹੁੰ ਚੱਕ ਕੇ ਬਣੀ ਸਰਕਾਰ ਹੈ ਕੇਂਦਰ ਸਰਕਾਰ ਦਾ ਮੈਂਡੇਟ ਹੈ ਹਿੰਦੁਸਤਾਨ ਦਾ ਵਿਕਾਸ ਕਰਨਾ ਮੈਂ ਕਹਿੰਦਾ ਅਸੀਂ ਨਹੀਂ ਵੀ ਆਏ ਭਗਵੰਤ ਮਾਨ ਸਾਹਿਬ ਵੀ ਕੋਈ ਵੀ ਸਟੇਟ ਹੈ ਉਹ ਬਿਨਾਂ ਸੈਂਟਰ ਦੇ ਨਾਲ ਚੱਲੇ ਸਰਕਾਰ ਕਿਵੇਂ ਚਲਾ ਸਕਦੀ ਹੈ ਕੋਈ ਵੀ ਸੂਬਾ ਸਰਕਾਰ ਬਣਦੀ ਹੈ ਕੇਂਦਰ ਦੇ ਆਪਣੇ ਕੰਮ ਨੇ ਸੂਬੇ ਦੇ ਆਪਣੇ ਕੰਮ ਨੇ ਉਹਨਾਂ ਨੂੰ ਮਿਲ ਕੇ ਕੰਮ ਕਰਨੇ ਪੈਂਦੇ ਆ ਲੇਕਿਨ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਆਪਣੀ ਪਾਰਟੀ ਦੇ ਸੁਪਰੀਮੋ ਦੇ ਪੈਰਾਂ 'ਚ ਸਰਕਾਰ ਰੱਖ ਦਿਓ ਪੰਜਾਬ ਦੀ ਸਰਕਾਰ ਦੀ ਜਵਾਬਦੇਹੀ ਅਰਵਿੰਦ ਕੇਜਰੀਵਾਲ ਨੂੰ ਨਹੀਂ ਹੈ ਸੰਵਿਧਾਨ ਦੀ ਸਹੁੰ ਚੱਕੀ ਸੀ ਗੋਪਨੀਯਤਾ ਦੀ ਚੱਕੀ ਸੀ ਨਾ ਅਤੇ ਜਦੋਂ ਅਰਵਿੰਦ ਕੇਜਰੀਵਾਲ ਨੂੰ ਇੱਕ ਇੱਕ ਫਾਈਲ ਪੰਜਾਬ ਦੀ ਜਾਏਗੀ ਤਾਂ ਫਿਰ ਗੋਪਨੀਯਤਾ ਕਾਹਦੀ ਰਹਿ ਜਾਏਗੀ ਔਰ ਅਰਵਿੰਦ ਕੇਜਰੀਵਾਲ ਦਾ ਇੰਟਰਸਟ ਤਾਂ ਦਿੱਲੀ 'ਚ ਹੈ ਦਿੱਲੀ ਦਾ ਕਹਿੰਦਾ ਪੰਜਾਬ ਦਾ ਪਾਣੀ ਵੀ ਲੈਣਾ ਹੈ ਫਿਰ ਪਾਣੀ ਦੇ ਦਈਏ ਦਿੱਲੀ ਨੂੰ ਪੈਰਾਂ 'ਚ ਰੱਖਤੀ ਪੰਜਾਬ ਤੋਂ ਅੱਗੇ ਦਿੱਲੀ ਦਾ ਕਹਿੰਦਾ ਹੈ ਕਿ ਬਈ ਤੁਹਾਡਾ ਧੂੰਆਂ ਸਾਡਾ ਦਿੱਲੀ ਪੋਲਿਊਸ਼ਨ ਕਰਦਾ ਅਰਵਿੰਦ ਕੇਜਰੀਵਾਲ ਦੀਆਂ ਸਟੇਟਮੈਂਟ ਹੈ ਅਰਵਿੰਦ ਕੇਜਰੀਵਾਲ ਦੀਆਂ ਵੀਡੀਓ ਹੈ ਕਿ ਪੰਜਾਬ ਦੇ ਕਿਸਾਨ ਪਰਾਲੀ ਜਾਂਦੇ ਆ ਦਿੱਲੀ 'ਚ ਧੂੰਆਂ ਜਾਂਦਾ ਅਤੇ ਫਿਰ ਕੀ ਕਰੀਏ ਪੰਜਾਬ ਦੇ ਕਿਸਾਨਾਂ ਨੂੰ ਜੇਲ੍ਹ 'ਚ ਭੇਜ ਦਈਏ ਇਹ ਜਿਹੜਾ ਇਸ਼ੂ ਹੈ ਬੜਾ ਗੰਭੀਰ ਇਸ਼ੂ ਹੈ ਔਰ ਇਹ ਸਿੱਧਾ ਸਿੱਧਾ ਪੰਜਾਬ ਦੀ ਅਣਖ ਨਾਲ ਜੁੜਿਆ ਮੁੱਦਾ ਹੈ ਇਹ ਸਿੱਧਾ ਸਿੱਧਾ ਇਸ ਗੱਲ ਨੂੰ ਦੇਸ਼ ਦੇ ਸਾਹਮਣੇ ਪੰਜਾਬ ਦੀ ਇਮੇਜ ਨੂੰ ਖਰਾਬ ਕਰ ਰਿਹਾ ਹੈ ਭਗਵੰਤ ਮਾਨ ਇਹ ਗੱਲ ਅੱਜ ਦੇਸ਼ ਦੇ ਨੈਸ਼ਨਲ ਮੀਡੀਆ ਨੇ ਕੀ ਵੇਖਿਆ ਉਹਨਾਂ ਨੇ ਵੇਖਿਆ ਕਿ ਪੰਜਾਬ ਦੇ ਲੋਕ ਨਿਕੰਮੇ ਨੇ ਉਹ ਸਰਕਾਰ ਨਹੀਂ ਚਲਾ ਸਕਦੇ ਅਤੇ ਕੇਜਰੀਵਾਲ ਸਾਹਿਬ ਅਤੇ ਕੇਜਰੀਵਾਲ ਦੇ ਅਧਿਕਾਰੀ ਪੰਜਾਬ ਦੀ ਸਰਕਾਰ ਚਲਾਉਣਗੇ ਕਿਆ ਅਸੀਂ ਦੇਸ਼ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅਸੀਂ ਸਰਕਾਰ ਚਲਾਉਣ ਦੇ ਸਕਸ਼ਮ ਨਹੀਂ ਹੈਗੇ ਅਸੀਂ ਸਰਕਾਰ ਚਲਾਉਣ ਦੇ ਯੋਗ ਨਹੀਂ ਹੈਗੇ ਇਹ ਜਿਹੜਾ ਸੰਦੇਸ਼ ਜਾ ਰਿਹਾ ਹੈ ਇਹ ਸੰਦੇਸ਼ ਬਹੁਤ ਗਲਤ ਜਾ ਰਿਹਾ ਹੈ ਇਹ ਨਾ ਸਿਰਫ ਭਗਵੰਤ ਮਾਨ ਸਾਹਿਬ ਲਈ ਗਲਤ ਜਾ ਰਿਹਾ ਹੈ ਨਾ ਸਿਰਫ ਆਮ ਆਦਮੀ ਪਾਰਟੀ ਲਈ ਗਲਤ ਜਾ ਰਿਹਾ ਸਮੂਹ ਪੰਜਾਬੀਆਂ ਲਈ ਮੇਰੇ ਤੇਰੇ ਲਈ ਗਲਤ ਜਾ ਰਿਹਾ ਹੈ ਲੋਕ ਸਾਨੂੰ ਹੱਸਣਗੇ ਆਹ ਲੈ ਲਓ ਵੱਡੇ ਪੰਜਾਬੀ ਆਏ ਸੀ ਬੜਕਾਂ 'ਤੇ ਬੜੀਆਂ ਬੜੀਆਂ ਮਾਰਦੇ ਆ ਆਪਦੀ ਸਰਕਾਰ ਚਲਾ ਨਹੀਂ ਸਕਦੇ ਦੋ ਤਿਹਾਈ ਬਹੁਮਤ ਨਾਲ ਵੀ ਸਰਕਾਰ ਨਹੀਂ ਚਲਾ ਸਕਦੇ ਕਿੰਨਾ ਵੱਡਾ ਬਹੁਮਤ ਹੈ ਲੇਕਿਨ ਹਲੇ ਤਾਂ ਸਮੇਂ ਹੈ ਸਰਕਾਰ ਨੂੰ ਹਲੇ ਤਾਂ ਬਣੇ ਕੁਛ ਮਹੀਨੇ ਤੋਂ ਉੱਪਰ ਹੀ ਹੋਇਆ ਹੈ ਉਹ ਕਹਿੰਦੇ ਨੇ ਕਿ ਅਸੀਂ ਕੁਝ ਚੀਜ਼ਾਂ ਅਗਰ ਦੇਖਣਗੇ ਤਾਂ ਇਹਨਾਂ ਵਿਰੋਧੀਆਂ ਵੱਲੋਂ ਸਵਾਲ ਕਿਉਂ ਖੜੇ ਹੋਏ ਨਹੀਂ ਦੇਖਣ ਜਾਣ ਤੇ ਕੋਈ ਸਵਾਲ ਨਹੀਂ ਹੈ ਮੈਂ ਫਿਰ ਕਹਿ ਰਿਹਾ ਮੈਨੂੰ ਕੋਈ ਇਤਰਾਜ਼ ਨਹੀਂ ਹੈ ਭਗਵੰਤ ਮਾਨ ਸਾਹਿਬ ਜੀ ਸਦਕੇ ਵੇਖਣ ਜਾਣ ਦੁਨੀਆ ਭਰ 'ਚ ਵੇਖਣ ਜਾਣ ਮੇਰਾ ਇਤਰਾਜ਼ ਇਸ ਗੱਲ 'ਤੇ ਹੈ ਕਿ ਗੱਲ ਦੇਖਣ ਤੱਕ ਨਹੀਂ ਹੈ ਗੱਲ ਤਾਂ ਇਹ ਹੈ ਕਿ ਸਰਕਾਰ ਕੌਣ ਚਲਾ ਰਿਹਾ ਗੱਲ ਤਾਂ ਇਹ ਹੈ ਕਿ ਕਿਆ ਅਰਵਿੰਦ ਕੇਜਰੀਵਾਲ ਸਰਕਾਰ ਚਲਾਏਗਾ ਕਿ ਭਗਵੰਤ ਮਾਨ ਸਾਹਿਬ ਸਰਕਾਰ ਚਲਾਉਣਗੇ ਕਿਆ ਦਿੱਲੀ ਦੇ ਅਧਿਕਾਰੀ ਪੰਜਾਬ ਦੇ ਡਿਪਾਰਟਮੈਂਟ ਚਲਾਉਣਗੇ ਸਵਾਲ ਤਾਂ ਇਹ ਹੈ ਔਰ ਮੈਂ ਤੁਹਾਨੂੰ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ ਪਿਛਲੇ ਇੱਕ ਮਹੀਨੇ ਤੋਂ ਚੰਡੀਗੜ੍ਹ ਦੇ ਹੋਟਲਾਂ 'ਚ ਬਹਿ ਕੇ ਸਰਕਾਰ ਚੱਲ ਰਹੀ ਹੈ ਦਿੱਲੀ ਤੋਂ ਆਉਣ ਵਾਲੇ ਜਿਹੜੇ ਅਰਵਿੰਦ ਕੇਜਰੀਵਾਲ ਦੇ ਬੰਦੇ ਆ ਸਰਕਾਰੀ ਮਹਿਕਮੇ ਦੇ ਅਫਸਰਾਂ ਨਾਲ ਮੀਟਿੰਗਾਂ ਕਰ ਕਰਕੇ ਸਰਕਾਰ ਚਲਾ ਰਹੇ ਆ ਔਰ ਉਹਨਾਂ ਦਾ ਨਵਾਂ ਮੈਮੋਰੈਂਡਮ ਹੋ ਗਿਆ ਚੰਡੀਗੜ੍ਹ ਵੀ ਆਉਣ ਦੀ ਲੋੜ ਨਹੀਂ ਦਿੱਲੀ ਦੇ ਦਫ਼ਤਰਾਂ 'ਚੋਂ ਬੈਠ ਕੇ ਪੰਜਾਬ ਦੀ ਸਰਕਾਰ ਚੱਲੂਗੀ ਕਿਆ ਇਹ ਬਰਦਾਸ਼ਤ ਕੀਤਾ ਜਾ ਸਕਦਾ ਕਿਆ ਕੋਈ ਪੰਜਾਬੀ ਇਸ ਗੱਲ ਨੂੰ ਸਵੀਕਾਰ ਕਰੇਗਾ ਬਿਲਕੁਲ ਨਹੀਂ ਕਰੇਗਾ ਅਗਰ ਭਗਵੰਤ ਮਾਨ
ਜਿਹੜੀ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਕਰੇਗੀ। ਕੈਮਰਾਮੈਨ ਸ਼ਰਦ ਦੇ ਨਾਲ ਅਮਨਪ੍ਰੀਤ ਕੌਰ, ਰੋਜ਼ਾਨਾ ਸਪੋਕਸਮੈਨ, ਚੰਡੀਗੜ੍ਹ।